डीए की गल आडे जहे चाहता होगा भी डीए तो मिलने वाला तो डीए तुम की सारा 10% मिल जूगा सोचे चलो डीए जिन्ना मिलना से मिल गया उस तो बाद अपनी कोई और मंग नहीं गई पुरानी पेंशन कितने गई आया सारे बैनर लाई बैठे है एक बड़ी वड्डी मंग है जिहड़े इत्थे सरकारी अकोमोडेशन च रहिंदे आ ओह 16% बेसिक का हाउस रेंट देंदे आ ते उस तो बाद 5% लाइसेंस फीस दिंदे आ किन्नी हो गई 16 ते 5 21% हाउस रेंट एक रकम का कटिया जा रहा उन्होंने मंग है जो हाउस रेंट ले लिया तो फिर लाइसेंस फी का भी दे रहे लै रहे हो जिहड़ी सर्विस चार्ज ले रहे हो जिवें यूटी लै रहे हरियाणा लै रहे उवे ले लो वह भी एक मंग है वह भी असीं दे के आए हैं और इत्थे सहमति बनी है कि हां यह बनती है ये चीफ सैकटरी साहब को जाके गल करो तुहाडी मंग जैनुअन है ਇਹ ਕਿੱਥੋਂ ਨਿਕਲਦੀ ਆ ਇਹ ਮੀਟਿੰਗ ਦੇ ਵਿੱਚੋਂ ਨਿਕਲਦੀ ਆ ਤੇ ਮੀਟਿੰਗ ਕਦੋਂ ਮਿਲਣੀ ਆ ਜਦੋਂ ਤੁਸੀਂ ਰੈਲੀ ਕਰਨੀ ਆ ਜਦੋਂ ਤੁਸੀਂ ਐਜੀਟੇਸ਼ਨ ਕਰਨਾ ਜਦੋਂ ਤੁਸੀਂ ਸੰਘਰਸ਼ ਕਰਨਾ ਉਸ ਤੋਂ ਬਾਅਦ ਪੁਰਾਣੀ ਪੈਨਸ਼ਨ ਅਸੀਂ ਪਹਿਲੇ ਸਾਡੇ ਸਾਥੀ ਜਿਹੜੀ ਆ ਪੂਰੀ ਟੀਮ ਪਾ ਰਹੀ ਆ ਵੀਡੀਓ ਕਿ ਤੁਹਾਡੀ ਪੁਰਾਣੀ ਪੈਨਸ਼ਨ ਚ ਖਾਮੀਆਂ ਆ ਰਹੀਆਂ ਇਹ ਨਾ ਪੁਰਾਣੀ ਆ ਇਹ ਨਵੀਆਂ ਤੀਸਰੀ ਆਪਸ਼ਨ ਬਣਾ ਰਹੇ ਆ और कोई उन्हें सीरियस नहीं लै रहा और जेडे नीचे वाले बैठे वो कह रहे हैं जब इन्होंने वीडियो पाई लो जी खूह के डड्डू निकल आए बार कुछ मिलने वाला इन्नी बेशर्मी की हद होगी तो उतो दूजे दिन वो पा रहे हैं बहुत शक्ति साथियों ताडे संघर्ष की बदौलत पुरानी पेंशन मिल रही है ओ भाई तुई संघर्ष किया बहुत वधिया किया मुबारक पर किसी डिफेम क्यों करते जिहड़ा बंदे असलियत दस रहे उत्ते जाओ अज अखबारा ने खबर देती कि ताडा डीए नहीं काउंट हो रहा तुहानू ग्रेच्युटी नहीं मिल रही तुहानू फलाना नहीं मिल रहा ताडा जिहड़ा 40% जिहड़े पैसे तुसी पा रहे हो भी रख लेने सो कहण तो मतलब की आ ते ओ कोई पुरानी पेंशन होगी हुण जदों ओ चीजां इन्होंने कीतियां अखबार च पढ़ लिया हुण मन्नण लग गए अखबार ते मन्नणा अपने साथियां दी गल ते ही मन्ने ओहदे लई की स्ट्रैटेजी होनी आ ओहदे लई असीं स्ट्रैटेजी ए बना रहे हां असीं एक टीम दा गठन करांगे जिहड़े इंटैलीजेंट साडे इंपलाईज आ नवे बच्चे आ ओ अगे आउण अपना नाम देण जो उन्हां कोल फैक्ट्स देण असीं सरकार नाल कमेटी गलबात करेगी जिन्नी देर कमेटी प्रूव नहीं करेगी असी ओनू मंजूर नहीं करांगे जिहड़ी ये पेंशन लागू कर जा रही सो एहो जिहा तरकीबां साथी जिहड़े आ इह सारे कर रहे ने मैं रिजाइन दित्ता सी इस करके कि बाकी भी रिस्पोंसिबल होण बाकियां नू भी तजर्बा होवे ओह भी इह कम करना सीखण सो सीख रहे हैं चाहे स्लो पेस च सीख रहे ने अजे भी ताडे वो ये भी आपस च लत्ता खिंची जांदे ने बहुत सारे साथियों नू समझाएगा लिखो ना कम करके दिखाओ जेडी जो रिस्पोंसिबिलिटी है और रिस्पोंसिबिलिटी पूरी करो कम आपे चल जू पर रिस्पोंसिबिलिटी नहीं लिखनी करनी कहणगे रैली नहीं करदे यार तू ही क्या रैली नहीं करदे दूजा कहूगा आ नहीं करदे तीजा कहिंदा ऐ नहीं करदे ओ यार करना कहने हां करना तो तुसी आना कहिंदे बाहरों आके थोड़ा करना मीटिंग करोगे तो अगे गल चलूगी अपनी रिस्पोंसिबिलिटी निभाओगे करोगे ऑर्गेनाइजेशन सैकटरी अपना ऑर्गेनाइज करे दफ्तर सैकटरी दफ्तरी काम करे जनरल सैकटरी लिखा पढ़ी करे प्रेस कत्तर प्रेस ना काम करे किन्ने कीता किसी ने भी नहीं कीता मीटिंग होगी ओ करे ओ करे ओ करे प्रधान क्यों प्रधान जनरल सैकटरी करे प्रधान का की काम वह अपने काम करे वह एक मखौटा होंगे पूरी टीम नू बन के रखने वाले नू प्रधान कहा जाता सारे लोगों नू लामबंदी करने वाले नू प्रधान कहा जाता इसी तरह ही जनरल सैकटरी कहते आप जथेबंदे की मां होया करती है उन्हें सारी जथेबंदी चलानी यह रिस्पोंसिबिलिटी आ टीम नू पूरी करनी पैनी है तो तुहानू टीम
ਸਟ੍ਰੀਮ ਨਾਲ ਚੱਲਣਾ ਪੈਣਾ। ਆ ਮਨ ਦੇ ਸਵਾਲ ਜਿਹੜੇ ਆਉਂਦੇ ਆ ਇਹ ਸੋਸ਼ਲ ਮੀਡੀਆ ਤੇ ਨਹੀਂ, ਇਹਨਾਂ ਨੂੰ ਆ ਕੇ ਪੁੱਛਿਆ ਕਰੋ, ਤੁਹਾਡੇ ਵਿੱਚ ਬੈਠੇ ਬ੍ਰਾਂਚਾਂ 'ਚ ਬੈਠੇ ਪੁੱਛੋ, ਉਹ ਤੁਹਾਡੀ ਤਸੱਲੀ ਕਰਾਉਣ। ਤੇ ਜੇ ਤਸੱਲੀ ਨਹੀਂ ਕਰਾ ਸਕਦੇ ਤੇ ਫਿਰ ਆ ਲੀਡ ਨਹੀਂ ਕਰ ਸਕਦੇ, ਇਹ ਤਾਂ ਜ਼ਰੂਰੀ ਆ। ਹੁਣ ਅੱਜ ਡੀਏ ਦੀ ਗੱਲ ਆ, ਤੁਹਾਡੇ ਜਿਹੇ ਚਾਹੁੰਦਾ ਹੋਊਗਾ ਵੀ ਡੀਏ ਤੇ ਮਿਲਣ ਵਾਲਾ ਤੇ ਡੀਏ ਤੁਹਾਨੂੰ ਕੀ ਸਾਰਾ 10% ਮਿਲ ਜੂਗਾ ਸੋਚਿਆ। ਚਲੋ ਡੀਏ ਜਿੰਨਾ ਮਿਲਣਾ ਸੀ ਮਿਲ ਗਿਆ, ਉਸ ਤੋਂ ਬਾਅਦ ਆਪਣੀ ਕੋਈ ਹੋਰ ਮੰਗ ਨਹੀਂ ਗੀ। ਪੁਰਾਣੀ ਪੈਨਸ਼ਨ ਕਿੱਥੇ ਗਈ ਆ, ਸਾਰੇ ਬੈਨਰ ਲਈ ਬੈਠੇ ਆ। ਇੱਕ ਬੜੀ ਵੱਡੀ ਮੰਗ ਆ, ਜਿਹੜੇ ਇੱਥੇ ਸਰਕਾਰੀ ਅਕੋਮੋਡੇਸ਼ਨ ਚ ਰਹਿੰਦੇ ਆ ਉਹ 16% ਬੇਸਿਕ ਦਾ ਹਾਊਸ ਰੈਂਟ ਦਿੰਦੇ ਆ ਤੇ ਉਸ ਤੋਂ ਬਾਅਦ 5% ਲਾਇਸੈਂਸ ਫੀਸ ਦਿੰਦੇ ਆ। ਕਿੰਨੀ ਹੋ ਗਈ 16 ਤੇ 5, 21% ਹਾਊਸ ਰੈਂਟ ਇੱਕ ਰਕਮ ਦਾ ਕੱਟਿਆ ਜਾ ਰਿਹਾ। ਉਹਨਾਂ ਦੀ ਮੰਗ ਆ ਜਦੋਂ ਹਾਊਸ ਰੈਂਟ ਲੈ ਲਿਆ ਤੇ ਫਿਰ ਲਾਇਸੈਂਸ ਫੀ ਕਾਹਦੀ ਦੇ ਰਹੇ ਆ, ਲੈ ਰਹੇ ਹੋ ਜਿਹੜੀ ਸਰਵਿਸ ਚਾਰਜ ਲੈ ਰਹੇ ਹੋ, ਜਿਵੇਂ ਯੂਟੀ ਲੈ ਰਿਹਾ ਹਰਿਆਣਾ ਲੈ ਰਿਹਾ ਉਵੇਂ ਲੈ ਲਓ। ਉਹ ਵੀ ਇੱਕ ਮੰਗ ਆ, ਉਹ ਵੀ ਅਸੀਂ ਦੇ ਕੇ ਆਏ ਆ। ਔਰ ਇੱਥੇ ਸਹਿਮਤੀ ਬਣੀ ਆ ਕਿ ਹਾਂ ਇਹ ਬਣਦੀ ਆ, ਇਹ ਚੀਫ ਸੈਕਟਰੀ ਸਾਹਿਬ ਕੋਲ ਜਾ ਕੇ ਗੱਲ ਕਰੋ, ਤੁਹਾਡੀ ਮੰਗ ਜੈਨੂਅਨ ਆ। ਇਹ ਕਿੱਥੋਂ ਨਿਕਲਣੀ ਆ, ਇਹ ਮੀਟਿੰਗ ਦੇ ਵਿੱਚੋਂ ਨਿਕਲਣੀ ਆ। ਤੇ ਮੀਟਿੰਗ ਕਦੋਂ ਮਿਲਣੀ ਆ, ਜਦੋਂ ਤੁਸੀਂ ਰੈਲੀ ਕਰਨੀ ਆ, ਜਦੋਂ ਤੁਸੀਂ ਐਜੀਟੇਸ਼ਨ ਕਰਨਾ, ਜਦੋਂ ਤੁਸੀਂ ਸੰਘਰਸ਼ ਕਰਨਾ। ਉਸ ਤੋਂ ਬਾਅਦ ਪੁਰਾਣੀ ਪੈਨਸ਼ਨ, ਅਸੀਂ ਪਹਿਲੇ ਸਾਡੇ ਸਾਥੀ ਜਿਹੜੀ ਆ ਪੂਰੀ ਟੀਮ ਪਾ ਰਹੀ ਆ ਵੀਡੀਓ ਕਿ ਤੁਹਾਡੀ ਪੁਰਾਣੀ ਪੈਨਸ਼ਨ ਚ ਖਾਮੀਆਂ ਆ ਰਹੀਆਂ, ਇਹ ਨਾ ਪੁਰਾਣੀ ਆ ਇਹ ਨਵੀਂ ਆ, ਤੀਸਰੀ ਆਪਸ਼ਨ ਬਣਾ ਰਹੇ ਆ, ਪਰ ਕੋਈ ਉਹਨੂੰ ਸੀਰੀਅਸ ਨਹੀਂ ਲੈ ਰਿਹਾ। ਉਹ ਜਿਹੜੇ ਨੀਚੇ ਵਾਲੇ ਬੈਠੇ ਉਹ ਕਹਿ ਰਹੇ ਆ ਜਦੋਂ ਇਹਨਾਂ ਨੇ ਵੀਡੀਓ ਪਾਈ, ਲਓ ਜੀ ਖੂਹ ਦੇ ਡੱਡੂ ਨਿਕਲ ਆਏ ਬਾਹਰ, ਕੁਛ ਮਿਲਣ ਵਾਲਾ। ਇੰਨੀ ਬੇਸ਼ਰਮੀ ਦੀ ਹੱਦ ਹੋ ਗਈ। ਤੇ ਉਹ ਤੋਂ ਦੂਜੇ ਦਿਨ ਉਹ ਪਾ ਰਹੇ ਆ ਬਹੁਤ ਸ਼ਕਤੀ ਸਾਥੀਓ ਤੁਹਾਡੇ ਸੰਘਰਸ਼ ਦੀ ਬਦੌਲਤ ਪੁਰਾਣੀ ਪੈਨਸ਼ਨ ਮਿਲ ਰਹੀ ਹੈ। ਉਹ ਭਾਈ ਤੁਸੀਂ ਸੰਘਰਸ਼ ਕੀਤਾ, ਬਹੁਤ ਵਧੀਆ ਕੀਤਾ, ਮੁਬਾਰਕਾਂ, ਪਰ ਕਿਸੇ ਨੂੰ ਡਿਫੇਮ ਕਿਉਂ ਕਰਦੇ? ਜਿਹੜੇ ਬੰਦੇ ਅਸਲੀਅਤ ਦੱਸ ਰਹੇ ਉੱਤੇ ਜਾਓ। ਅੱਜ ਅਖਬਾਰਾਂ ਨੇ ਖਬਰ ਦੇ ਤੀ ਕਿ ਤੁਹਾਡਾ ਡੀਏ ਨਹੀਂ ਕਾਊਂਟ ਹੋ ਰਿਹਾ, ਤੁਹਾਨੂੰ ਗ੍ਰੈਚੁਟੀ ਨਹੀਂ ਮਿਲ ਰਹੀ, ਤੁਹਾਨੂੰ ਫਲਾਨਾ ਨਹੀਂ ਮਿਲ ਰਿਹਾ, ਤੁਹਾਡਾ ਜਿਹੜਾ 40% ਜਿਹੜੇ ਪੈਸੇ ਤੁਸੀਂ ਪਾ ਰਹੇ ਆ ਉਹ ਵੀ ਰੱਖ ਲੈਣੇ। ਸੋ ਕਹਿਣ ਤੋਂ ਮਤਲਬ ਕੀ ਆ, ਤੇ ਉਹ ਕੋਈ ਪੁਰਾਣੀ ਪੈਨਸ਼ਨ ਹੋ ਗਈ। ਹੁਣ ਜਦੋਂ ਉਹ ਚੀਜ਼ਾਂ ਇਹਨਾਂ ਨੇ ਕੀਤੀਆਂ ਅਖਬਾਰ ਚ ਪੜ੍ਹ ਲਈਆਂ, ਹੁਣ ਮੰਨਣ ਲੱਗ ਗਏ। ਅਖਬਾਰ ਤੇ ਮੰਨਣਾ, ਆਪਣੇ ਸਾਥੀਆਂ ਦੀ ਗੱਲ ਤੇ ਹੀ ਮੰਨੇ। ਉਹਦੇ ਲਈ ਕੀ ਸਟ੍ਰੈਟਜੀ ਹੋਣੀ ਆ? ਉਹਦੇ ਲਈ ਅਸੀਂ ਸਟ੍ਰੈਟਜੀ ਇਹ ਬਣਾ ਰਹੇ ਹਾਂ, ਅਸੀਂ ਇੱਕ ਟੀਮ ਦਾ ਗਠਨ ਕਰਾਂਗੇ ਜਿਹੜੇ ਇੰਟੈਲੀਜੈਂਟ ਸਾਡੇ ਇੰਪਲਾਈਜ਼ ਆ, ਨਵੇਂ ਬੱਚੇ ਆ, ਉਹ ਅੱਗੇ ਆਉਣ, ਆਪਣਾ ਨਾਮ ਦੇਣ, ਜੋ ਉਹਨਾਂ ਕੋਲ ਫੈਕਟਸ ਦੇਣ। ਅਸੀਂ ਸਰਕਾਰ ਨਾਲ ਕਮੇਟੀ ਗੱਲਬਾਤ ਕਰੇਗੀ, ਜਿੰਨੀ ਦੇਰ ਉਹ ਕਮੇਟੀ ਪ੍ਰੂਵ ਨਹੀਂ ਕਰੇਗੀ ਅਸੀਂ ਉਹਨੂੰ ਮਨਜ਼ੂਰ ਨਹੀਂ ਕਰਾਂਗੇ ਜਿਹੜੀ ਇਹ ਪੈਨਸ਼ਨ ਲਾਗੂ ਕਰਨ ਜਾ ਰਹੇ। ਸੋ ਇਹੋ ਜਿਹੀਆਂ ਤਰਕੀਬਾਂ ਸਾਥੀ ਜਿਹੜੇ ਆ ਇਹ ਸਾਰੇ ਕਰ ਰਹੇ ਨੇ। ਮੈਂ ਰਿਜਾਈਨ ਦਿੱਤਾ ਸੀ ਇਸ ਕਰਕੇ ਕਿ ਬਾਕੀ ਵੀ ਰਿਸਪੋਂਸੀਬਲ ਹੋਣ, ਬਾਕੀਆਂ ਨੂੰ ਵੀ ਤਜਰਬਾ ਹੋਵੇ, ਉਹ ਵੀ ਇਹ ਕੰਮ ਕਰਨਾ ਸਿੱਖਣ। ਸੋ ਸਿੱਖ ਰਹੇ ਆ, ਚਾਹੇ ਸਲੋ ਪੇਸ ਚ ਸਿੱਖ ਰਹੇ ਨੇ, ਅਜੇ ਵੀ ਤੁਹਾਡੇ ਵਾਂਗੂ ਇਹ ਵੀ ਆਪਸ ਚ ਲੱਤਾਂ ਖਿੱਚੀ ਜਾਂਦੇ ਨੇ। ਬਹੁਤ ਸਾਰੇ ਸਾਥੀਆਂ ਨੂੰ ਸਮਝਾਏਗਾ, ਲਿਖੋ ਨਾ, ਕੰਮ ਕਰਕੇ ਦਿਖਾਓ। ਜਿਹੜੀ ਜੋ ਰਿਸਪੋਂਸੀਬਿਲਟੀ ਆ ਉਹ ਰਿਸਪੋਂਸੀਬਿਲਟੀ ਪੂਰੀ ਕਰੋ, ਕੰਮ ਆਪੇ ਚੱਲ ਜੂ। ਪਰ ਉਹ ਰਿਸਪੋਂਸੀਬਿਲਟੀ ਨਹੀਂ ਲਿਖਣੀ ਕਰਨੀ, ਕਹਿਣਗੇ ਰੈਲੀ ਨਹੀਂ ਕਰਦੇ। ਯਾਰ ਤੂੰ ਹੀ ਕਿਹਾ ਰੈਲੀ ਨਹੀਂ ਕਰਦੇ, ਦੂਜਾ ਕਹੂਗਾ ਆਹ ਨਹੀਂ ਕਰਦੇ, ਤੀਜਾ ਕਹਿੰਦਾ ਐ ਨਹੀਂ ਕਰਦੇ। ਉਹ ਯਾਰ ਕਰਨਾ ਕਹਿੰਦੇ ਆ, ਕਰਨਾ ਤਾਂ ਤੁਸੀਂ ਆਣਾ, ਕਹਿੰਦੇ ਬਾਹਰੋਂ ਆ ਕੇ ਥੋੜਾ ਕਰਨਾ। ਮੀਟਿੰਗ ਕਰੋਗੇ ਤਾਂ ਅੱਗੇ ਗੱਲ ਚੱਲੂਗੀ, ਆਪਣੀ ਰਿਸਪੋਂਸੀਬਿਲਟੀ ਨਿਭਾਓਗੇ, ਕਰੋਗੇ। ਆਰਗੇਨਾਈਜੇਸ਼ਨ ਸੈਕਟਰੀ ਆਪਣਾ ਆਰਗੇਨਾਈਜ਼ ਕਰੇ, ਦਫ਼ਤਰ ਸੈਕਟਰੀ ਦਫ਼ਤਰੀ ਕੰਮ ਕਰੇ, ਜਨਰਲ ਸੈਕਟਰੀ ਲਿਖਾ ਪੜ੍ਹੀ ਕਰੇ, ਪ੍ਰੈਸ ਸਕੱਤਰ ਪ੍ਰੈਸ ਨਾਲ ਕੰਮ ਕਰੇ। ਕਿਹਨੇ ਕੀਤਾ? ਕਿਸੇ ਨੇ ਵੀ ਨਹੀਂ ਕੀਤਾ। ਮੀਟਿੰਗ ਹੋਊਗੀ, ਉਹ ਕਰੇ ਉਹ ਕਰੇ ਉਹ ਕਰੇ, ਪ੍ਰਧਾਨ ਕਿਉਂ? ਪ੍ਰਧਾਨ ਜਨਰਲ ਸੈਕਟਰੀ ਕਰੇ, ਪ੍ਰਧਾਨ ਦਾ ਕੀ ਕੰਮ? ਉਹ ਆਪਣੇ ਕੰਮ ਕਰੇ, ਉਹਦੇ ਇੱਕ ਮਖੌਟਾ ਹੁੰਦਾ। ਪੂਰੀ ਟੀਮ ਨੂੰ ਬੰਨ ਕੇ ਰੱਖਣ ਵਾਲੇ ਨੂੰ ਪ੍ਰਧਾਨ ਕਿਹਾ ਜਾਂਦਾ।
सारे लोगों लामबंदी करने वाले प्रधान कहा जाता। इसी तरह ही जनरल सैकटरी कहते आप जथेबंदे की मां होया करती है, उन्हें सारी जथेबंदी चलानी। यह रिस्पोंसिबिलिटी आ टीम न पूरी करनी पैनी है, तो तहू टीम ने चलना पैना। आ मन के सवाल जड़े आते सोशल मीडिया से नहीं, इन्हों आके पुछा करो, ते भी बैठे ब्रांचा च बैठे पुछो, वो ताकि तसली करा। जे तसली नहीं करा सकते तो मेरा लीड नहीं कर सकते। ये तो जरूरी है हम अज